जिन जिन किनी मेरे गुर की आसा, जिन जिन किनी मेरे गुर की आसा, तिसकी कटी है जम की पासा। नाम तेरा सब कोई लेत है, जेती आवण जानी, जा तुद भावै ता गुरमुख बूझै, होर मनमुख फिरै आणी। चारे वेद ब्रह्मे कौ दीए, पढ़ पढ़ करे विचारी, ताका हुक्म न बूझै बपुड़ा, नरक सुर्ग अवतारी। जुग है के राजे किए, गावह कर अवतारी, तिन भी अंत न पाया ताका, क्या कर आख विचारी। तू सच्चा तेरा किया सब साचा, देह ता साच बखाणी, जा कहो सच बुझावह अपना, सहजे नाम समाणी। आसा महला तीजा, सतगुर हमरा भरम गवाया, हर नाम निरंजन मन वसाया, शब्द चीन सदा सुख पाया, सुन मन मेरे तत् ज्ञान, देवन वाला सब विद जाणै, गुरमुख पाइयै नाम निधान। रहाओ सतगुर भेटे की वडियाई, जिन ममता अगन तृष्णा बुझाई, सहजे माता हर गुण गाई, विण गुर पूरे कोई न जानी, माया मोह दूजै लोभाणी, गुरमुख नाम मिलै हर बाणी, गुर सेवा तपां सिर तप सार, हर जियो मन वसै सब दुख विसारण हार। दर साचै दीसै सचियार, गुर सेवा ते त्रिभवन सोझी होए, आप पछाण हर पावै सोए, साची बाणी महल प्राप्त होए, गुर सेवा ते सब कुल उधारे, निर्मल नाम रखै उर धारे, साची सोभा साच द्वारे, सेवड भागी जे गुर सेवा लाए, आन दिन भगत सच नाम दृढ़ाए, आन दिन भगत सच नाम दृढ़ाए, नामे उधरे कुल सबाए, नानक साच कहै विचार, हर का नाम रखहो उर धार, हर भगती राते मोख द्वार। आसा महला तीजा, आसा आस करे सब कोई, हुक्मै बूझै निराशा होई, आसा विच सुते कई लोई, सो जागै जागावै सोई, सतगुर नाम बुझाया विण नावै भुख न जाई, नामे तृष्णा अग्न बुझै, नाम मिलै तिसै रजाई। रहाओ काल कीरत शब्द पछान, एहा भगत चूकै अभिमान, सतगुर सेवियै होवै परवान, जिन आसा कीती तिस नो जान, तिस क्या दीजै जे शब्द सुनाए, कर कृपा नाम मन वसाए, एहो सिर दीजै आप गवाए, हुक्मै बूझे सदा सुख पाए, आप करे तै आप कराए, आपे गुरमुख नाम वसाए, आप भुलावै आप मार्ग पाए, सच्चा शब्द सच समाए, सच्चा शब्द सच्ची है बाणी, गुरमुख जुग जुग आख बखाणी, मनमुख मोह भरम पोलाणी, बिन नावै सब फिरै बहुराणी, तीन भवन मह एका माया, मूर्ख पढ़ पढ़ दूजा भाव दृढ़ाया, बहु कर्म कमावै दुख सबाया, सतगुर सेव सदा सुख पाया, अमृत मीठा शब्द विचार, आन दिन भोगे हौ मैं मार, सहज आनंद कृपा धार, नाम रते सदा सच प्यार, हर जप पढ़िया गुर शब्द विचार, हर जप पढ़िया हौ मैं मार, हर जपिया पै सच प्यार, नानक नाम गुरमत उर धार, एक ओंकार सतगुर प्रसाद। राग आसा महला तीजा, अष्टपदिया घर अठवा काफी, गुर ते सांत उपजै, जिन तृष्णा अग्न बुझाई,
ਗੁਰ ਤੇ ਨਾਮ ਪਾਈਐ ਵੱਡੀ ਵਡਿਆਈ, ਏਕੋ ਨਾਮ ਚੇਤ ਮੇਰੇ ਭਾਈ, ਜਗਤ ਜਲੰਦਾ ਦੇਖ ਕੇ ਭੱਜ ਪਏ ਸਰਨਾਈ। ਰਹਾਉ ਗੁਰ ਤੇ ਗਿਆਨ ਉਪਜੈ ਮਹਾ ਤਤ ਵਿਚਾਰਾ, ਗੁਰ ਤੇ ਘਰ ਦਰ ਪਾਇਆ ਭਗਤੀ ਭਰੇ ਭੰਡਾਰਾ, ਗੁਰਮੁਖ ਨਾਮ ਧਿਆਈਐ ਬੂਝੈ ਵਿਚਾਰਾ, ਗੁਰਮੁਖ ਭਗਤ ਸਲਾਹ ਹੈ ਅੰਤਰ ਸ਼ਬਦ ਅਪਾਰਾ, ਗੁਰਮੁਖ ਸੁਖ ਉਪਜੈ ਦੁੱਖ ਕਦੇ ਨਾ ਹੋਈ, ਗੁਰਮੁਖ ਹਉਮੈ ਮਾਰੀਐ ਮਨ ਨਿਰਮਲ ਹੋਈ, ਸਤਿਗੁਰ ਮਿਲਿਐ ਆਪ ਗਿਆ ਤ੍ਰਿਭਵਨ ਸੋਝੀ ਪਾਈ, ਨਿਰਮਲ ਜੋਤ ਪਸਰ ਰਹੀ ਜੋਤੀ ਜੋਤ ਮਿਲਾਈ, ਪੂਰੈ ਗੁਰ ਸਮਝਾਇਆ ਮਤ ਊਤਮ ਹੋਈ, ਅੰਤਰ ਸੀਤਲ ਸ਼ਾਂਤ ਹੋਏ ਨਾਮੇ ਸੁਖ ਹੋਈ, ਪੂਰਾ ਸਤਿਗੁਰ ਤਾਂ ਮਿਲੈ ਜਾਂ ਨਦਰ ਕਰੇਈ, ਕਿਲ ਵਿਖ ਪਾਪ ਸਭ ਕੱਟੀਐ ਹੈ ਫਿਰ ਦੁੱਖ ਵਿਘਨ ਨਾ ਹੋਈ, ਆਪਣੇ ਹੱਥ ਵਡਿਆਈਆ ਦੇ ਨਾਮੇ ਲਾਏ, ਨਾਨਕ ਨਾਮ ਨਿਧਾਨ ਮਨ ਵਸਿਆ, ਨਾਨਕ ਨਾਮ ਨਿਧਾਨ ਮਨ ਵਸਿਆ ਵਡਭਾਗੀ ਪਾਏ, ਨਾਨਕ ਨਾਮ ਨਿਧਾਨ ਮਨ ਵਸਿਆ ਵਡਿਆਈ ਪਾਏ। ਆਸਾ ਮਹੱਲਾ ਤੀਜਾ, ਸੁਣ ਮਨ ਮਨ ਵਸਾਏ ਤੂੰ ਆਪੇ ਆਏ ਮਿਲੈ ਮੇਰੇ ਭਾਈ, ਨਾਨਕ ਨਾਮ ਨਿਧਾਨ ਮਨ ਵਸਿਆ ਵਡਿਆਈ ਪਾਏ। ਇਉਂ ਇਸ ਪੰਗਤੀ ਦਾ ਵਿਸਰਾਮ ਹੈ ਜੀ, ਨਾਨਕ 'ਤੇ ਹੀ ਪਹਿਲਾਂ ਜਮਕ ਲੱਗ ਜਾਣੀ ਹੈ, ਨਾਨਕ ਨਾਮ ਨਿਧਾਨ ਮਨ ਵਸਿਆ ਵਡਿਆਈ ਪਾਏ। ਹਾਂਜੀ, ਅਨ ਦਿਨ ਸੱਚੀ ਭਗਤ ਕਰ ਸੱਚੈ ਚਿੱਤ ਲਾਈ, ਏਕੋ ਨਾਮ ਧਿਆਏ ਤੂੰ ਸੁਖ ਪਾਵਹਿ ਮੇਰੇ ਭਾਈ, ਹਉਮੈ ਦੂਜਾ ਦੂਰ ਕਰ ਵੱਡੀ ਵਡਿਆਈ, ਰਹਾਉ ਇਸ ਭਗਤੀ ਨੋ ਸੁਰ ਨਰ ਮੁਨ ਜਨ ਲੋਚਦੇ, ਵਿਣ ਸਤਿਗੁਰ ਪਾਈ ਨਾ ਜਾਏ, ਪੰਡਿਤ ਪੜ੍ਹਦੇ ਜੋਤ ਕੀ ਤਿੰਨ ਬੂਝ ਨਾ ਪਾਏ, ਆਪੇ ਥੈ ਸਭ ਰੱਖਿਓਨ ਕਿਛ ਕਹਿਣ ਨਾ ਜਾਈ, ਆਪੇ ਦੇ ਸੋ ਪਾਈਐ ਗੁਰ ਬੂਝ ਬੁਝਾਈ, ਜੀ ਅਜੰਤ ਸਭ ਤਿਸ ਦੇ ਸਭਨਾ ਕਾ ਸੋਈ, ਮੰਦਾ ਕਿਸਨੋ ਆਖੀਐ ਜੇ ਦੂਜਾ ਹੋਈ, ਏਕੋ ਹੁਕਮ ਵਰਤਦਾ ਏਕਾ ਸਿਰ ਕਾਰਾ, ਆਪ ਭਵਾਲੀ ਦਿੱਤੀ ਅਨ ਅੰਤਰ ਲੋਭ ਵਿਕਾਰਾ, ਏਕੋ ਹੁਕਮ ਵਰਤਦਾ ਏਕਾ ਸਿਰ ਕਾਰਾ, ਆਪ ਭਵਾਲੀ ਦਿੱਤੀ ਅਨ ਅੰਤਰ ਲੋਭ ਵਿਕਾਰਾ, ਇੱਕ ਆਪੇ ਗੁਰਮੁਖ ਕੀਤੇ ਅਨ ਬੂਝਣ ਵਿਚਾਰਾ, ਭਗਤ ਭੀ ਉਹਨਾਂ ਨੂੰ ਬਖਸ਼ੀਅਨ ਅੰਤਰ ਭੰਡਾਰਾ, ਗਿਆਨੀਆਂ ਨੂੰ ਸਭ ਸੱਚ ਹੈ ਸੱਚ ਸੋਝੀ ਹੋਈ, ਓਏ ਭੁਲਾਏ ਕਿਸੈ ਦੇ ਨਾ ਭੁੱਲਨੀ ਸੱਚ ਜਾਣਨ ਸੋਈ, ਘਰ ਮਹਿ ਪੰਚ ਵਰਤ ਦੇ ਪੰਚੇ ਵਿਚਾਰੀ, ਨਾਨਕ ਬਿਨ ਸਤਿਗੁਰ ਵਸ ਨ ਆਵਨੀ, ਨਾਮ ਹਉਮੈ ਮਾਰੀ। ਆਸਾ ਮਹੱਲਾ ਤੀਜਾ, ਘਰੇ ਅੰਦਰ ਸਭ ਵੱਥ ਹੈ ਬਾਹਰ ਕਿਛ ਨਾਹੀ, ਗੁਰ ਪ੍ਰਸਾਦੀ ਪਾਈਐ ਅੰਤਰ ਕਪਟ ਖੁਲਾਹੀ, ਸਤਿਗੁਰ ਤੇ ਹਰ ਪਾਈਐ ਭਾਈ, ਅੰਤਰ ਨਾਮ ਨਿਧਾਨ ਹੈ ਪੂਰੈ ਸਤਿਗੁਰ ਦੀਆ ਦਿਖਾਈ, ਰਹਾਉ ਹਾਰ ਕਾ ਗਾਹਕ ਹੋਵੇ ਸੋ ਲਏ, ਪਾਏ ਰਤਨ ਵਿਚਾਰਾ ਅੰਦਰ ਖੋਲੈ ਦਿਬ ਦਿਸ਼ਟ, ਦੇਖੈ ਮੁਕਤ ਭੰਡਾਰਾ ਅੰਦਰ ਮਹਿਲ ਅਨੇਕ ਹੈ, ਜੀਓ ਕਰੇ ਵਸੇਰਾ ਮਨ ਚਿੰਦਿਆ ਫਲ ਪਾਏ ਸੀ ਫਿਰ ਹੋਏ ਨਾ ਫੇਰਾ, ਪਾਰਖੀਆ ਵੱਥ ਸੰਭਾਲ ਲਈ ਗੁਰ ਸੋਝੀ ਹੋਈ, ਨਾਮ ਪਦਾਰਥ ਅਮੁੱਲ ਸਾ ਗੁਰਮੁਖ ਪਾਵੈ ਕੋਈ, ਬਾਹਰ ਭਾਲੇ ਸੋ ਕਿਆ ਲਹੈ ਵੱਥ ਘਰੈ ਅੰਦਰ ਭਾਈ, ਭਰਮੇ ਭੂਲਾ ਸਭ ਜਗ ਫਿਰੈ ਮਨਮੁਖ ਪਤ ਗਵਾਈ, ਘਰ ਦਰ ਛੋਡੇ ਆਪਣਾ ਪਰ ਘਰ ਝੂਠਾ ਜਾਈ, ਚੋਰੈ ਵਾਂਗੂ ਪਕੜੀਐ ਬਿਨ ਨਾਵੈ ਚੋਟਾ ਖਾਈ, ਜਿਨੀ ਘਰ ਜਾਤਾ ਆਪਣਾ ਸੇ ਸੁਖੀਏ ਭਾਈ, ਅੰਤਰ ਬ੍ਰਹਮ ਪਛਾਣਿਆ ਗੁਰ ਕੀ ਵਡਿਆਈ, ਆਪੇ ਦਾਨ ਕਰੇ ਕਿਸ ਆਖੀਐ ਆਪੇ ਦੇ ਬੁਝਾਈ, ਨਾਨਕ ਨਾਮ ਧਿਆਏ ਤੂੰ
ਦਰ ਸੱਚੈ ਸੋਭਾ ਪਾਈ। ਆਸਾ ਮਹੱਲਾ ਤੀਜਾ, ਆਪੇ ਆਪ ਪਛਾਣਿਆ ਸਾਧ ਮੀਠਾ ਭਾਈ। ਹਰ ਰਸ ਚਾਖਿਆ ਮੁਕਤ ਭਏ ਜਿਨ੍ਹਾਂ ਸਾਚੋ ਭਾਈ। ਹਰ ਜੀਉ ਨਿਰਮਲ ਨਿਰਮਲਾ ਨਿਰਮਲ ਮਨ ਵਾਸਾ। ਗੁਰਮਤੀ ਸਾ ਲਾਹੀਐ ਵਿਖਿਆ ਮਾਹਿ ਉਦਾਸਾ। ਰਹਾਉ ਬਿਨ ਸਬਦੈ ਆਪ ਨਾ ਜਾ ਪਾਈ ਸਭ ਅੰਧੀ ਭਾਈ। ਗੁਰਮਤੀ ਘਟ ਚਾਨਣਾ ਨਾਮ ਅੰਤ ਸਖਾਈ। ਨਾਮੇ ਹੀ ਨਾਮ ਵਰਤਦੇ ਨਾਮੇ ਵਰਤਾਰਾ। ਅੰਤਰ ਨਾਮ ਮੁੱਖ ਨਾਮ ਹੈ ਨਾਮੇ ਸ਼ਬਦ ਵਿਚਾਰਾ। ਨਾਮ ਸੁਣੀਐ ਨਾਮ ਮੰਨੀਐ ਨਾਮੇ ਵਡਿਆਈ। ਨਾਮ ਸਲਾਹੇ ਸਦਾ ਸਦਾ ਨਾਮੇ ਮਹਿਲ ਪਾਈ। ਨਾਮੇ ਹੀ ਘਟ ਚਾਨਣਾ ਨਾਮੇ ਸੋਭਾ ਪਾਈ। ਨਾਮੇ ਹੀ ਸੁਖ ਉਪਜੈ ਨਾਮੇ ਸਰਣਾਈ। ਬਿਨ ਨਾਵੈ ਕੋਈ ਨਾ ਮੰਨੀਐ ਮਨਮੁਖ ਪਤ ਗਵਾਈ। ਜਮਪੁਰ ਬਾਧੇ ਮਾਰੀਐ ਹੈ ਬਿਰਥਾ ਜਨਮ ਗਵਾਈ। ਨਾਮੈ ਕੀ ਸਭ ਸੇਵਾ ਕਰੈ ਗੁਰਮੁਖ ਨਾਮ ਬੁਝਾਈ। ਨਾਮੋ ਹੀ ਨਾਮ ਮੰਨੀਐ ਨਾਮੇ ਵਡਿਆਈ। ਜਿਸ ਨੂੰ ਦੇਵੈ ਤਿਸ ਮਿਲੈ ਗੁਰਮਤੀ ਨਾਮ ਬੁਝਾਈ। ਨਾਨਕ ਸਭ ਕਿਛੁ ਨਾਵੈ ਕੈ ਵਸ ਹੈ ਪੂਰੈ ਭਾਗ ਕੋ ਪਾਈ। ਆਸਾ ਮਹੱਲਾ ਤੀਜਾ, ਦੁਹਾਗਣੀ ਮਹਿਲ ਨਾ ਪਾਏ ਨੀ ਨਾ ਜਾਣਨ ਪਿਰ ਕਾ ਸੁਆਉ। ਨਾ ਜਾਣਨ, ਇਹ ਅੱਖਰ ਦਾ ਖਿਆਲ ਰੱਖਣਾ। ਜਾਣਨ ਬੋਲਣਾ ਥੋੜ੍ਹਾ ਜਿਹਾ ਕਠਿਨ ਲੱਗਦਾ, ਜਾਣਨ ਸੌਖਾ ਲੱਗਦਾ, ਇਸ ਲਈ ਪਾਠੀ ਸਿੰਘ ਜਾਣਨ ਹੀ ਬੋਲ ਜਾਂਦੇ ਨੇ। ਨਾ ਜਾਣਨ ਪਿਰ ਕਾ ਸੁਆਉ। ਫਿੱਕਾ ਬੋਲ ਹੈ ਨਾਨਵਹਿ ਦੂਜਾ ਭਾਉ ਸੁਆਉ। ਇਹੋ ਮਨੁਆ ਕਿਉਂ ਕਰ ਵਸ ਆਵੈ ਗੁਰ ਪ੍ਰਸਾਦੀ ਠਾਕੀਐ ਗਿਆਨ ਮਤੀ ਘਰ ਆਵੈ। ਰਹਾਉ ਸੁਹਾਗਣੀ ਆਪ ਸਵਾਰੀਓਨ ਲਾਏ ਪ੍ਰੇਮ ਪਿਆਰ। ਸਤਿਗੁਰ ਕੈ ਭਾਣੈ ਚੱਲ ਦੀਆ ਨਾਮੇ ਸਹਿਜ ਸੀਗਾਰ। ਸਦਾ ਰਵ ਹੈ ਫਿਰ ਆਪਣਾ ਸੱਚੀ ਸੇਜ ਸੁਭਾਏ। ਫਿਰ ਕੈ ਪ੍ਰੇਮ ਮੋਹੀਆ ਮਿਲ ਪ੍ਰੀਤਮ ਸੁਖ ਪਾਏ। ਗਿਆਨ ਅਪਾਰ ਸੀਗਾਰ ਹੈ ਸੋਭਾਵੰਤੀ ਨਾਰ ਸਾ ਸਭਰਾਈ ਸੁੰਦਰੀ। ਬੋਲਣ ਦੇ ਵਿੱਚ ਸਭ ਰਾਈ ਪਾਠ ਆਵੇਗਾ ਹੈ, ਇਕੱਠਾ ਹੀ ਹੈ ਵੱਖਰਾ ਨਹੀਂ, ਪਰ ਸਭ ਰਾਈ ਇਉਂ ਬੋਲਣਾ ਹੈ। ਸਾ ਸਭ ਰਾਈ ਸੁੰਦਰੀ ਫਿਰ ਕੈ ਹੇਤ ਪਿਆਰ। ਸੁਹਾਗਣੀ ਵਿੱਚ ਰੰਗ ਰੱਖਿਓਨ ਸੱਚੈ ਅਲਖ ਅਪਾਰ। ਸਤਿਗੁਰ ਸੇਵਨ ਆਪਣਾ ਸੱਚੈ ਭਾਇ ਪਿਆਰ। ਸੁਹਾਗਣੀ ਸੀਗਾਰ ਬਣਾਇਆ ਗੁਣ ਕਾ ਗਲਹਾਰ। ਪ੍ਰੇਮ ਪਿਰਮਲ ਤਨ ਲਾਵਣਾ ਅੰਤਰ ਰਤਨ ਵਿਚਾਰ। ਭਗਤ ਰਤੇ ਸੇ ਊਤਮਾ ਜਾਤ ਪਤ ਸਬਦੇ ਹੋਏ। ਬਿਨ ਨਾਵੈ ਸਭ ਨੀਚ ਜਾਤ ਹੈ ਬਿਸ਼ਟਾ ਕਾ ਕੀੜਾ ਹੋਏ। ਹਉ ਹਉ ਕਰਦੀ ਸਭ ਫਿਰੈ ਬਿਨ ਸਬਦੈ ਹਉ ਨਾ ਜਾਏ। ਨਾਨਕ ਨਾਮ ਰਤੇ ਤਿਨ ਹਉ ਮੈਂ ਗਈ ਸੱਚੈ ਰਹੇ ਸਮਾਏ। ਆਸਾ ਮਹੱਲਾ ਤੀਜਾ, ਸੱਚੇ ਰਤੇ ਸੇ ਨਿਰਮਲੇ ਸਦਾ ਸੱਚੀ ਸੋਏ। ਐਥੈ ਘਰ ਦਰ ਜਾਪਦੇ ਆਗੈ ਜੁਗ ਜੁਗ ਪ੍ਰਗਟ ਹੋਏ। ਇਹ ਮਨ ਰੂੜੇ ਰੰਗੁਲੇ ਤੂੰ ਸੱਚ। ਠੀਕ ਆ ਜੀ, ਇਹ ਪਾਠ ਸ਼ੁੱਧ ਇੱਦਾਂ ਕਰਨਾ, ਇਹ ਮਨ ਰੂੜੇ ਰੰਗੁਲੇ। ਇਹ ਮਨ ਇਸ ਤਰ੍ਹਾਂ ਧਿਆਨ ਦੇਣਾ ਜਿਵੇਂ ਪਾਠੀ ਸਿੰਘ ਹੋਰਾਂ ਨੇ, ਇਹਨਾਂ ਦਾ ਅਭਿਆਸ ਬਹੁਤ ਆ, ਛੋਟੇ ਹੁੰਦੇ ਮਹਾਂਪੁਰਸ਼ਾਂ ਕੋਲ ਪੜ੍ਹਦੇ ਨੇ, ਅਤੇ ਆਪਾਂ ਚੰਗੇ ਚੰਗੇ ਪਾਠੀ ਮਹਾਂਪੁਰਸ਼ਾਂ ਨੇ ਭੇਜੇ ਨੇ। ਸਾਰੀ ਸੰਗਤ ਲਾਹਾ ਲੈਣਾ ਜੀ, ਕਿਤਨੇ ਸੋਹਣੇ ਉਚਾਰਨ ਹੋ ਰਹੇ ਨੇ। ਪਿੱਛੇ ਇੱਕ ਪਾਠ ਆਇਆ ਸੀ, ਅੱਗੇ ਮੈਂ ਦੱਸਾਂਗਾ, ਇਹਨਾਂ ਨੇ ਬਹੁਤ ਸੋਹਣਾ ਉਹ ਬੋਲਿਆ ਸੀ। ਜਦੋਂ ਆਇਆ ਨਾ ਪਾਠ ਉਹਦੇ ਬੇਨਤੀ ਕਰਾਂਗਾ, ਜਿਵੇਂ ਰੂੜੇ ਪਾਠ ਬੋਲਿਆ। ਹਾਂਜੀ, ਚਲੋ ਸ਼ਾਬਾਸ਼, ਧੰਨਵਾਦ। ਏ ਮਨ ਰੂੜੇ ਰੰਗੁਲੇ ਤੂੰ ਸੱਚਾ ਰੰਗ ਚੜ੍ਹਾਏ। ਰੂੜੀ ਬਾਣੀ ਜੇ ਰਪੈ ਨਾ ਇਹੋ ਰੰਗ ਲਹਿ ਨਾ ਜਾਏ। ਰਹਾਉ ਹਮ ਨੀਚ ਮੈਲੇ ਅਤ ਅਭਿਮਾਨੀ
ਦੂਜੇ ਭਾਏ ਵਿਕਾਰ ਗੁਰ ਪਾਰਸ ਮਿਲਿਆ ਕੰਚਨ ਹੋਏ ਨਿਰਮਲ ਜੋਤ ਅਪਾਰ ਬਿਨ ਗੁਰ ਕੋਏ ਨਾ ਰੰਗੀਐ ਗੁਰ ਮਿਲਿਆ ਰੰਗ ਚੜਾਓ ਗੁਰ ਕੈ ਭੈ ਭਾਏ ਜੋ ਰਤੇ ਸਿਫਤੀ ਸੱਚ ਸਮਾਓ ਭੈ ਬਿਨ ਲਾਗ ਨ ਲੱਗਈ ਨਾ ਮਨ ਨਿਰਮਲ ਹੋਏ ਬਿਨ ਭੈ ਕਰਮ ਕਮਾਵਣੇ ਝੂਠੇ ਠਾਉ ਨਾ ਕੋਏ ਜਿਸਨੋ ਆਪੇ ਰੰਗੇ ਸੋ ਰੱਬ ਸੀ ਸਤ ਸੰਗਤ ਮਿਲਾਏ ਸਤ ਸੰਗਤ ਮਿਲਾਏ ਪੂਰੇ ਗੁਰ ਤੇ ਸਤ ਸੰਗਤ ਉਪਜੈ ਸਹਿਜੇ ਸੱਚ ਸੁਭਾਏ। ਇਸ ਪੰਗਤੀ ਦੀ ਚਾਲ ਮੁਤਾਬਕ ਇਉਂ ਜਾਪਦੈ ਕਿ ਸ਼ਾਇਦ ਮਿਲਾਏ ਮੰਮੇ ਨੂੰ ਲਾਮ ਹੋਵੇ ਪਰ ਨਹੀਂ, ਸਤਿਗੁਰੂ ਜੀ ਨੇ ਸਿਹਾਰੀ ਲਿਖੀ ਹੈ, ਸਿਹਾਰੀ ਦਾ ਹੀ ਉਚਾਰਨ ਕਰਨਾ ਹੈ। ਸਤ ਸੰਗਤ ਮਿਲਾਏ ਬਿਨ ਸੰਗਤੀ ਸਭ ਐਸੇ ਰਹਿ ਜੈਸੇ ਪਾਸ ਢੋਰ ਜਿਨ ਕੀਤੇ ਤਿਸੈ ਨਾ ਜਾਣਨੀ ਬਿਨ ਨਾਵੈ ਸਭ ਚੋਰ ਇੱਕ ਗੁਣ ਵਿਹਾਜ ਹੈ ਔਗਣ ਔਗਣ ਵਿਕਣ ਹੈ ਇੱਕ ਗੁਣ ਵਿਹਾਜ ਹੈ ਔਗਣ ਵਿਕਣ ਹੈ ਗੁਰ ਕੈ ਸਹਿਜ ਸੁਭਾਏ ਗੁਰ ਸੇਵਾ ਤੇ ਨਾ ਉਪਾਇਆ ਵੁੱਠਾ ਅੰਦਰ ਆਏ ਸਭਨਾ ਕਾ ਦਾਤਾ ਏਕ ਹੈ ਸਿਰ ਧੰਦੈ ਲਾਏ ਨਾਨਕ ਨਾਮੇ ਲਾਏ ਸਵਾਰਿਆਨ ਸਭ ਦੇ ਲਏ ਮਿਲਾਏ ਆਸਾ ਮਹੱਲਾ ਤੀਜਾ ਬਿਨ ਨਾਵੈ ਨੋ ਸਭ ਨਾਵੈ ਨੋ ਲੋਚਦੀ ਜਿਸ ਕਿਰਪਾ ਕਰੇ ਸੋ ਪਾਏ ਸਭ ਨਾਵੈ ਨੋ ਲੋਚਦੀ ਜਿਸ ਕਿਰਪਾ ਕਰੇ ਸੋ ਪਾਏ ਬਿਨ ਨਾਵੈ ਸਭ ਦੁੱਖ ਹੈ ਸੁਖ ਤਿਸ ਜਿਸ ਮਨ ਵਸਾਏ ਤੂੰ ਬੇਅੰਤ ਦਇਆਲ ਹੈ ਤੇਰੀ ਸਰਣਾਈ ਗੁਰਪੂਰੇ ਤੇ ਪਾਈਐ ਨਾਮੇ ਵਡਿਆਈ ਰਹਾਉ ਅੰਤਰ ਬਾਹਰ ਏਕ ਹੈ ਬਹੁ ਬਿਦ ਸ੍ਰਿਸ਼ਟ ਉਪਾਈ ਹੁਕਮੇ ਕਾਰ ਕਰਾਏ ਦਾ ਦੂਜਾ ਕਿਸ ਕਹੀਐ ਭਾਈ ਬੁਝਣਾ ਅਬੁਝਣਾ ਤੁਦ ਕੀਆ ਇਹ ਤੇਰੀ ਸਿਰਕਾਰ ਇੱਕ ਨਾ ਬਖਸਿਹ ਮੇਲ ਲੈਹ ਇੱਕ ਦਰਗਹਿ ਮਾਰ ਕੱਢੇ ਕੂੜਿਆਰ ਇੱਕ ਧੁਰ ਪਵਿੱਤ ਪਾਵਨ ਹੈ ਤੁਧ ਨਾਮੇ ਲਾਏ ਗੁਰ ਸੇਵਾ ਤੇ ਸੁਖ ਉਪਜੈ ਸੱਚੈ ਸ਼ਬਦ ਬੁਝਾਏ ਇੱਕ ਕੁਚਲ ਕੁਚੀਲ ਵਿਖਲੀ ਪਤੇ ਨਾ ਵਹ ਆਪ ਖੁਆਏ ਨਾ ਓਨ ਸਿੱਧ ਨਾ ਬੁੱਧ ਹੈ ਨਾ ਸੰਜਮੀ ਫਿਰ ਹੈ ਉਤਵਤਾਏ। ਇਹ ਪੰਗਤੀਆਂ ਦਾ ਜਿਵੇਂ ਵਿਸਰਾਮ ਭਾਈ ਸਾਹਿਬ ਜੀ ਨੇ ਲਾ ਕੇ ਪਾਠ ਕੀਤਾ ਹੈ ਇਸੇ ਪ੍ਰਕਾਰ ਇਸ ਦਾ ਉਚਾਰਨ ਹੈ ਅਤੇ ਇਸੇ ਪ੍ਰਕਾਰ ਵਿਸਰਾਮ ਹਨ। ਇੱਕ ਕੁਚਲ ਕੁਚੀਲ ਵਿਖਲੀ ਪਤੇ, ਵਿਖਲੀ ਪਤੇ ਆਪਸ ਵਿੱਚ ਸੰਬੰਧਕ ਕਰਕੇ, ਪਾਠ ਇਕੱਤਰ ਹੈ ਸੰਬੰਧਕ ਕਰਕੇ ਵਿਖਲੀ ਪਤੇ ਨਾਵਹ ਆਪ ਖਵਾਏ, ਨਾਵਹ ਨਾਵੋ ਨਹੀਂ ਬੋਲਣਾ, ਨਾਵਹ ਆਪ ਖਵਾਏ ਨਾ ਓਨ ਸਿੱਧ ਨਾ ਬੁੱਧ ਹੈ ਨਾ ਸੰਜਮੀ ਫਿਰ ਹੈ ਉਤਵਤਾਏ। ਹਾਂਜੀ, ਨਦਰ ਕਰੇ ਜਿਸ ਆਪਣੀ ਤਿਸ ਨੋ ਭਾਵਨੀ ਲਾਏ ਸਤ ਸੰਤੋਖ ਇਹ ਸੰਜਮੀ ਮਨ ਨਿਰਮਲ ਸ਼ਬਦ ਸੁਣਾਏ ਲੇਖਾ ਪੜ ਨਾ ਪਹੁੰਚੀਐ ਕਥ ਕਹਿਣੈ ਅੰਤ ਨਾ ਪਾਏ ਗੁਰ ਤੇ ਕੀਮਤ ਪਾਈਐ ਸੱਚ ਸ਼ਬਦ ਸੋਝੀ ਪਾਏ ਇਹੋ ਮਨ ਦੇਹੀ ਸੋਧ ਤੂੰ ਇਹੋ ਮਨ ਦੇਹੀ ਸੋਧ ਤੂੰ ਗੁਰ ਸ਼ਬਦ ਵਿਚਾਰ ਨਾਨਕ ਇਸ ਦੇਹੀ ਵਿੱਚ ਨਾਮ ਨਿਧਾਨ ਹੈ ਪਾਈਐ ਗੁਰ ਕੈ ਹੇਤ ਅਪਾਰ ਆਸਾ ਮਹੱਲਾ ਤੀਜਾ ਸੱਚ ਰਤੀਆ ਸੁਹਾਗਣੀ ਜਿਨ੍ਹਾਂ ਗੁਰ ਕੈ ਸ਼ਬਦ ਸੀਗਾਰ ਘਰ ਹੀ ਸੋ ਪਿਰ ਪਾਇਆ ਸੱਚੈ ਸ਼ਬਦ ਵਿਚਾਰ ਅਵਗਣ ਗੁਣੀ ਬਖਸਾਇਆ ਹਰ ਸਿਉ ਲਿਵ ਲਾਈ ਹਰ ਵਰ ਪਾਇਆ ਕਾਮਣੀ ਗੁਰ ਮੇਲ ਮਿਲਾਈ ਰਹਾਉ ਇੱਕ ਪਿਰ ਹਦੂਰ ਨਾ ਜਾਣਨੀ ਦੂਜੈ ਭਰਮ ਭੁਲਾਏ ਕਿਉਂ ਪਾਏ ਨ ਡੋਹਾਗਣੀ ਦੁਖੀ ਰਹਿਣ ਵਿਹਾਏ ਜਿਨ ਕੈ ਮਨ ਸੱਚ ਵਸਿਆ ਸੱਚੀ ਕਾਰ ਕਮਾਏ ਅਨਦਿਨ ਸੇਵਹਿ ਸਹਿਜ ਸਿਉ ਸੱਚੇ ਮਾਹਿ ਸਮਾਏ
ਦੁਹਾਗਣੀ ਭਰਮ ਭੁਲਾਈਆ ਕੂੜ ਬੋਲ ਬਿਖ ਖਾਹੇ ਪਿਰ ਨਾ ਜਾਣਨ ਆਪਣਾ ਸੁਣੀ ਸੇਜ ਦੁੱਖ ਪਾਹੇ ਸੱਚਾ ਸਾਹਿਬ ਏਕ ਹੈ ਮਦ ਮਨ ਭਰਮ ਭੁਲਾਹੇ ਗੁਰ ਪੂਛ ਸੇਵਾ ਕਰਹਿ ਸੱਚ ਨਿਰਮਲ ਮਨ ਵਸਾਹੇ ਸੁਹਾਗਣੀ ਸਦਾ ਪਿਰ ਪਾਇਆ ਹਉ ਮੈਂ ਆਪ ਗਵਾਏ ਹਰ ਸੇਤੀ ਅਨਦ ਪਿਰ ਸੇਤੀ ਅਨਦਿਨ ਗਹਿ ਰਹੀ ਸੱਚੀ ਸੇਜ ਸੁਖ ਪਾਏ ਮੇਰੀ ਕਰ ਗਏ ਪੱਲੇ ਕਿਛ ਨਾ ਪਾਏ ਮਹਿਲ ਨਾਹੀ ਡੋਹਾਗਣੀ ਅੰਤ ਗਈ ਪਛਤਾਏ ਸੋ ਪਿਰ ਮੇਰਾ ਏਕ ਹੈ ਏਕਸ ਸਿਓ ਲਿਵ ਲਾਏ ਨਾਨਕ ਜੇ ਸੁਖ ਲੋੜਹਿ ਕਾਮਣੀ ਹਰ ਕਾ ਨਾਮ ਮਨ ਵਸਾਏ ਆਸਾ ਮਹੱਲਾ ਤੀਜਾ ਅੰਮ੍ਰਿਤ ਜਿਨ੍ਹਾਂ ਚਖਾਇਓਨ ਰਸ ਆਇਆ ਸਹਿਜ ਸੁਭਾਏ ਸੱਚਾ ਵੇ ਪਰਵਾਹ ਹੈ ਤਿਸਨੋ ਤਿਲ ਨਾ ਤਮਾਏ ਅੰਮ੍ਰਿਤ ਸੱਚਾ ਵਰਸਦਾ ਗੁਰਮੁਖਾ ਮੁਖ ਪਾਏ ਮਨ ਸਦਾ ਹਰੀਆਵਲਾ ਸਹਿਜੇ ਹਰ ਗੁਣ ਗਾਏ ਰਹਾਉ ਮਨਮੁਖ ਸਦਾ ਦੁਹਾਗਣੀ ਦਰ ਖੜੀਆ ਬਿਲ ਲਾਹੇ ਜਿਨ੍ਹਾਂ ਪਿਰ ਕਾ ਸਵਾਦ ਨ ਆਇਓ ਜੋ ਧੁਰ ਲਿਖਿਆ ਸੋ ਕਮਾਹੇ ਗੁਰਮੁਖ ਬੀਜੇ ਸੱਚ ਜੰਮੈ ਥੋੜ੍ਹਾ ਜਿਹਾ ਪਾਰਾ ਕਰਕੇ ਗੁਰਮੁਖ ਬੀਜੇ ਸੱਚ ਜੰਮੈ ਸੱਚ ਨਾਮ ਵਾਪਾਰ ਜੱਜੇ ਉੱਪਰ ਥੋੜ੍ਹਾ ਜਿਹਾ ਭਾਰ ਦੇਣਾ ਹੈ ਫਿਰ ਉਚਾਰਨ ਸਹੀ ਹੋਵੇਗਾ ਜਿਵੇਂ ਭਾਈ ਸਾਹਿਬ ਜੀ ਨੇ ਕੀਤਾ ਹੈ ਜੋ ਇਤ ਲਾਹੈ ਲਾਇਨ ਭਗਤੀ ਦੇ ਭੰਡਾਰ ਗੁਰਮੁਖ ਸਦਾ ਸੁਹਾਗਣੀ ਭੈ ਭਗਤ ਸੀਗਾਰ ਅਨ ਦਿਨ ਰਵ ਹੈ ਪਿਰ ਆਪਣਾ ਸੱਚ ਰੱਖ ਹੈ ਉਰ ਧਾਰ ਜਿਨ੍ਹਾਂ ਪਿਰ ਰਾਵਿਆ ਆਪਣਾ ਤਿਨ੍ਹਾਂ ਵਿਟਹੋ ਬਲ ਜਾਓ ਸਦਾ ਪਿਰ ਕੈ ਸੰਗ ਰਹਿ ਹੈ ਵਿੱਚ ਹਉ ਆਪ ਗਵਾਏ ਤਨ ਮਨ ਸੀਤਲ ਮੁਖ ਉਜਲੇ ਪਿਰ ਕੈ ਭਾਏ ਪਿਆਰ ਸੇਜ ਸੁਖਾਲੀ ਪਿਰ ਰਵੈ ਹਉ ਮੈਂ ਤ੍ਰਿਸ਼ਨਾ ਮਾਰ ਕਰ ਕਿਰਪਾ ਘਰ ਆਇਆ ਗੁਰ ਕੈ ਹੇਤ ਅਪਾਰ ਵਰ ਪਾਇਆ ਸੁਹਾਗਣੀ ਕੇਵਲ ਏਕ ਮੁਰਾਰ ਸਭੇ ਗੁਣ ਹੈ ਬਖਸਾਏ ਲਇਓਨ ਮੇਲੇ ਮੇਲਣ ਹਾਰ ਨਾਨਕ ਆਖਣ ਆਖੀਐ ਜੇ ਸੁਣ ਧਰੇ ਪਿਆਰ ਆਸਾ ਮਹੱਲਾ ਤੀਜਾ ਸਤਿਗੁਰ ਤੇ ਗੁਣ ਉਪਜੈ ਜਾ ਪ੍ਰਭ ਮੇਲੈ ਸੋਏ ਸਹਿਜੇ ਨਾਮ ਧਿਆਈਐ ਗਿਆਨ ਪ੍ਰਗਟ ਹੋਏ ਏ ਮਨ ਮਤ ਜਾਣ ਹੈ ਹਰ ਦੂਰ ਹੈ ਸਦਾ ਵੇਖ ਹਦੂਰ ਸਦ ਸੁਣਦਾ ਸਦ ਵੇਖਦਾ ਸ਼ਬਦ ਰਹਿਆ ਭਰਪੂਰ ਏ ਮਨ ਮਤ ਜਾਣ ਹੈ ਹਰ ਦੂਰ ਹੈ ਮਤ ਜਾਣ ਹੈ ਮਤਾਂ ਜਾਣ ਇਹ ਨਾ ਸਮਝੀ ਕਿ ਪਰਮਾਤਮਾ ਦੂਰ ਹੈ ਮਨਾ ਇਉਂ ਮਤ ਪੋਲਾ ਨਹੀਂ ਕਰਨਾ ਇਹ ਮਨ ਇੱਥੇ ਜਮਕ ਵੀ ਜ਼ਰੂਰ ਲਗਾਉਣੀ ਹੈ ਇਹ ਮਨ ਮਤ ਜਾਣ ਹੈ ਹਰ ਦੂਰ ਹੈ ਸਦਾ ਵੇਖ ਹਦੂਰ ਸਦ ਸੁਣਦਾ ਸਦ ਵੇਖਦਾ ਸ਼ਬਦ ਰਹਿਆ ਭਰਪੂਰ ਰਹਾਉ ਗੁਰਮੁਖ ਆਪ ਪਛਾਣਿਆ ਤਿਨੀ ਇੱਕ ਮਨ ਧਿਆਇਆ ਸਦਾ ਰਵ ਹੈ ਪਿਰ ਆਪਣਾ ਸੱਚੇ ਨਾਮ ਸੁਖ ਪਾਇਆ ਏ ਮਨ ਤੇਰਾ ਕੋ ਨਹੀਂ ਕਰ ਵੇਖ ਸ਼ਬਦ ਵਿਚਾਰ ਏ ਮਨ ਤੇਰਾ ਕੋ ਨਹੀਂ ਕਰ ਵੇਖ ਸ਼ਬਦ ਵਿਚਾਰ ਹਰ ਸਰਣਾਈ ਭੱਜ ਪਾਓ ਪਾਏ ਮੋਖ ਦੁਆਰ ਸ਼ਬਦ ਸੁਣੀਐ ਸ਼ਬਦ ਬੁਝੀਐ ਸੱਚ ਰਹਿ ਲਿਵ ਲਾਏ ਸ਼ਬਦੇ ਹਉ ਮੈਂ ਮਾਰੀਐ ਸੱਚੇ ਮਹਿਲ ਸੁਖ ਪਾਏ ਇਸ ਯੁਗ ਮਹਿ ਸੋਭਾ ਨਾਮ ਕੀ ਬਿਨ ਨਾਵੈ ਸੋਭ ਨਾ ਹੋਏ ਇਹ ਮਾਇਆ ਕੀ ਸੋਭਾ ਚਾਰ ਦਿਹਾੜੇ ਜਾਂਦੀ ਬਿਲਮ ਨਾ ਹੋਏ ਜਿਨੀ ਨਾਮ ਵਿਸਾਰਿਆ ਸੇ ਮੂਏ ਮਰ ਜਾਹੇ ਹਰ ਰਸ ਸਾਧ ਨਾ ਆਇਓ ਵਿਸਟਾ ਮਾਹ ਸਮਾਹੇ ਇੱਕ ਆਪੇ ਬਖਸ਼ ਮਿਲਾਇਨ ਅਨ ਦਿਨ ਨਾਮੇ ਲਾਏ ਸੱਚ ਕਮਾਵ ਹੈ ਸੱਚ ਰਹਿ ਹੈ ਸੱਚੇ ਸੱਚ ਸਮਾਹੇ ਬਿਨ ਸ਼ਬਦੈ ਸੁਣੀਐ ਨਾ ਦੇਖੀਐ
ਜਗ ਬੋਲਾ ਅੰਨਾ ਪਰਮਾਏ, ਬਿਨ ਨਾਵੈ ਦੁਖ ਪਾਏ ਸੀ, ਨਾਮ ਮਿਲੈ ਤਿਸੈ ਰਜਾਏ, ਜਿਨ ਬਾਣੀ ਸਿਓ ਚਿਤ ਲਾਇਆ, ਸੇ ਜਨ ਨਿਰਮਲ ਪਰਵਾਨ, ਨਾਨਕ ਨਾਮ ਤਿਨ੍ਹਾਂ ਕਦੇ ਨਾ ਵੀਸਰੈ, ਸੇ ਦਰ ਸੱਚੇ ਜਾਣ। ਆਸਾ ਮਹੱਲਾ ਤੀਜਾ। ਸ਼ਬਦ ਹੀ ਭਗਤ ਜਾਪਦੇ, ਜਿਨ ਕੀ ਬਾਣੀ ਸੱਚੀ ਹੋਏ, ਵਿੱਚ ਹਉ ਆਪ ਗਇਆ ਨਾਉ ਮੰਨਿਆ, ਸੱਚ ਮਿਲਾਵਾ ਹੋਏ, ਹਰ ਹਰ ਨਾਮ ਜਨ ਕੀ ਪਤ ਹੋਏ, ਸਫਲ ਤਿਨ੍ਹਾਂ ਕਾ ਜਨਮ ਹੈ, ਤਿਨ ਮਾਨੈ ਸਭ ਕੋਏ, ਰਹਾਉ ਹਉਮੈ ਮੇਰਾ ਜਾਤ ਹੈ, ਅਤਿ ਕ੍ਰੋਧ ਅਭਿਮਾਨ, ਸ਼ਬਦ ਮਰੈ ਤਾਂ ਜਾਤ ਜਾਏ, ਜੋਤੀ ਜੋਤ ਮਿਲੈ ਭਗਵਾਨ, ਪੂਰਾ ਸਤਿਗੁਰ ਭੇਟਿਆ, ਸਫਲ ਜਨਮ ਹਮਾਰਾ, ਨਾਮ ਨਵੈ ਨਿਧ ਪਾਇਆ, ਭਰੇ ਅਖੁੱਟ ਭੰਡਾਰਾ, ਆਵਹਿ ਇਸ ਰਾਸੀ ਕੇ ਵਾਪਾਰੀਏ, ਜਿਨ੍ਹਾਂ ਨਾਮ ਪਿਆਰਾ, ਗੁਰਮੁਖ ਹੋਵੈ ਸੋ ਧਨ ਪਾਏ, ਤਿਨ੍ਹਾਂ ਅੰਤਰ ਸ਼ਬਦ ਵਿਚਾਰਾ, ਭਗਤੀ ਸਾਰ ਨਾ ਜਾਣਨੀ, ਮਨਮੁਖ ਅਹੰਕਾਰੀ, ਤੁਰਹੋ ਆਪ ਖੁਆਇਨ, ਜੂਐ ਬਾਜੀ ਹਾਰੀ, ਬਿਨ ਪਿਆਰੈ ਭਗਤ ਨ ਹੋਵਈ, ਨਾ ਸੁਖ ਹੋਏ ਸਰੀਰ, ਪ੍ਰੇਮ ਪਦਾਰਥ ਪਾਈਐ ਗੁਰ ਭਗਤੀ ਮਨ ਧੀਰ, ਜਿਸਨੋ ਭਗਤ ਕਰਾਏ ਸੋ ਕਰੇ ਗੁਰ ਸ਼ਬਦ ਵਿਚਾਰ, ਹਿਰਦੈ ਏਕੋ ਨਾਮ ਵਸੈ, ਹਉਮੈ ਦੁਬਿਧਾ ਮਾਰ, ਭਗਤਾ ਕੀ ਜਾਤ ਪਤ ਏਕੋ ਨਾਮ ਹੈ, ਆਪੇ ਲਏ ਸਵਾਰ, ਸਦਾ ਸਰਣਾਈ ਤਿਸ ਕੀ, ਜਿਉ ਭਾਵੈ ਤਿਉ ਕਾਰਜ ਸਾਰ, ਭਗਤ ਨਿਰਾਲੀ ਅੱਲਾਹ ਦੀ, ਜਾਪੈ ਗੁਰ ਵਿਚਾਰ, ਨਾਨਕ ਨਾਮ ਹਿਰਦੈ ਵਸੈ, ਭੈ ਭਗਤੀ ਨਾਮ ਸਵਾਰ। ਆਸਾ ਮਹੱਲਾ ਤੀਜਾ। ਅਨ ਰਸ ਮਹਿ ਭੁਲਾਇਆ, ਬਿਨ ਨਾਮੈ ਦੁਖ ਪਾਏ, ਸਤਿਗੁਰ ਪੁਰਖ ਨਾ ਭੇਟਿਓ, ਜੇ ਸੱਚੀ ਬੂਝ ਬੁਝਾਏ, ਇਹ ਮਨ ਮੇਰੇ ਬਾਵਲੇ, ਹਰ ਰਸ ਚਾਖ ਸਾਧ ਪਾਏ, ਇਹ ਮਨ ਮੇਰੇ ਬਾਵਲੇ, ਹਰ ਰਸ ਚਾਖ ਸਾਧ ਪਾਏ, ਅਨ ਰਸ ਲਾਗਾ ਤੂੰ ਫਿਰ ਹੈ, ਬਿਰਥਾ ਜਨਮ ਗਵਾਏ, ਰਹਾਉ ਇਸ ਯੁਗ ਮਹਿ ਗੁਰਮੁਖ ਨਿਰਮਲੇ, ਸੱਚ ਨਾਮ ਰਹਿ ਲਿਵ ਲਾਏ, ਵਿਣ ਕਰਮਾ ਕਿਛ ਨਾ ਪਾਈਐ, ਵਿਣ ਕਰਮਾ ਕਿਛ ਪਾਈਐ ਨਹੀਂ, ਕਿਆ ਕਰ ਕਹਿਆ ਜਾਏ, ਆਪ ਪਛਾਣ ਹੈ ਸ਼ਬਦ ਮਰਹਿ, ਮਨਹੋ ਤਜ ਵਿਕਾਰ, ਗੁਰ ਸਰਣਾਈ ਭੱਜ ਪਏ, ਬਖਸੇ ਬਖਸਣਹਾਰ, ਬਿਨ ਨਾਵੈ ਸੁਖ ਨਾ ਪਾਈਐ, ਨਾ ਦੁੱਖ ਵਿੱਚ ਹੋ ਜਾਏ, ਇਹੋ ਜਗ ਮਾਇਆ ਮੋਹ ਵਿਆਪਿਆ, ਦੂਜੈ ਭਰਮ ਭੁਲਾਏ, ਦੁਹਾਗਣੀ ਪਿਰ ਕੀ ਸਾਰ ਨਾ ਜਾਣਹੀ, ਕਿਆ ਕਰ ਕਰਹਿ ਸੀਗਾਰ, ਅਨ ਦਿਨ ਸਦਾ ਜਲਦੀਆ ਫਿਰ ਹੈ, ਸੇਜੈ ਨਾ ਰਵੈ ਪੁਹਤਾਰ, ਸੁਹਾਗਣੀ ਮਹਿਲ ਪਾਇਆ, ਸੇਜੈ ਅਨ ਦਿਨ ਸਦਾ ਜਲਦੀਆ ਫਿਰ ਹੈ, ਸੇਜੈ ਰਵੈ ਨਾ ਪੁਹਤਾਰ, ਸੁਹਾਗਣੀ ਮਹਿਲ ਪਾਇਆ, ਵਿੱਚ ਹੋ ਆਪ ਗਵਾਏ, ਗੁਰ ਸ਼ਬਦੀ ਸੀ ਗਾਰੀਆ, ਆਪਣੇ ਸਹਿ ਲਈਆ ਮਿਲਾਏ, ਮਰਣਾ ਮਨੋ ਵਿਸਾਰਿਆ, ਮਾਇਆ ਮੋਹ ਗੁਬਾਰ, ਮਨਮੁਖ ਮਰ ਮਰ ਜਮ ਹੈ ਭੀ ਮਰ ਹੈ, ਜਮਦਰ ਹੋਹੇ ਖੁਆਰ, ਆਪ ਮਿਲਾਇਨ ਸੇ ਮਿਲੇ, ਗੁਰ ਸ਼ਬਦ ਵਿਚਾਰ, ਜਿਨ ਜਿਨ ਕਿਨੀ ਮੇਰੇ ਗੁਰ ਕੀ ਆਸਾ, ਜਿਨ ਜਿਨ ਕਿਨੀ ਮੇਰੇ ਗੁਰ ਕੀ ਆਸਾ, ਤਿਸ ਕੀ ਕੱਟੀਏ ਜਮ